कोई जिंदगी दे विच तुहानू किसी तो मतलब तुहाडी जिंदगी तो तुहानू कोई शिकवा हैगा या परमात्मा तो किसी गल दा कोई मलाल हैगा कि तुहाडा जिहड़ा कद है वह छोटा रह गया, कदे सोचदे हो इस गल बारे? नहीं नहीं, इस बारे कोई सोचने की लोड़ ही नहीं होंदी। ये तो परमात्मा ने जो देता तुहानू वह देता, तुहाडा जो थोड़ी किस्मत च उह तुहानू देता। पर मैं तो कहना जो मेरा कद सी आ तां मैं अज मेहनत करके बहुत वधिया चंगी थां जा गया। चैलेंजेस की रहे तुहानू जिंदगी दे विच, की हुण तक तुहानू चैलेंज आउंदा? चैलेंज तो यही थी कि फादर जी नूं सीगा, आपके दिमाग सोच सी उहदी वी मैं यार ये बंदा अपना किवें गाहां जाऊ जां मेरे कलू उहनां दी डैथ हो गई हुण तां उन्होंने सोच सी भी जे किसी हिसाब नाल पैरां ते खड़े हो जाना। वो कहिंदे सी वी समीसियां, फिर मैं जदों इत्थे कचहरी चों ला के जाके वधिया कम करन लग गया, जदों वी इत्थे फादर जी कचहरी च आउंदे कदे ना कदे तां इहनां नूं वधिया इत्थों मान सन्मान मिलदा वी बहुत वधिया सुवीर आ वी इमानदार नाल कम करदा। पर उन्होंने होंदे होंदे मैनूं मैं उहदे पूरे पैरां ते खड़ा हो गया सीगा। ਜਿਵੇਂ ਕਈ ਬੰਦਿਆਂ ਨੂੰ ਕਈ ਬੰਦੇ ਦੇਖੋ ਕਰੋੜਾਂਪਤੀ ਹੋ ਜਾਂਦੇ ਆ ਤਾਂ ਵੀ ਉਹ ਰਾਜਦੇ ਨਹੀਂ, ਸਬਰ ਨਹੀਂ ਆਉਂਦਾ, ਸਬਰ ਨਹੀਂ ਆਉਂਦਾ। ਅਰਬਾਂਪਤੀ ਹੋ ਜਾਂਦੇ, ਸਬਰ ਨਹੀਂ ਆਉਂਦਾ, ਉਹ ਸਾਰਾ ਦਿਨ ਮਰੂ ਮਰੂ ਕਰਦੇ। ਮੈਂ ਕਹਿੰਦਾ ਵੀ ਪਰਮਾਤਮਾ ਨੇ ਜਿਹੜਾ ਤੁਹਾਨੂੰ ਕੁਛ ਇੰਨਾ ਕੁਛ ਦਿੱਤਾ, ਮੈਂ ਕਹਿੰਦਾ ਵੀ ਜਿਹੜੀ ਮੈਂ ਜਗ੍ਹਾ 'ਤੇ ਇੱਥੇ ਆ ਕੇ ਲੱਗ ਗਿਆ ਜਾਂ ਮੈਂ ਇੱਥੇ ਲੋਕਾਂ ਦੇ ਵਿੱਚ ਸੇਵਾ ਕਰਦਾ ਜਾਂ ਲੋਕ ਮੈਥੋਂ ਕੰਮ ਕਰਾ ਕੇ ਸੀਸਾਂ ਦਿੰਦੇ ਆ ਜਾਂ ਕੋਈ ਕੋਰਟ ਦੇ ਵਿੱਚ ਤੁਹਾਡਾ ਬੜਾ ਨਾਮ ਹੈ ਅਤੇ ਅੱਛੀ ਜਾਣ ਪਛਾਣ ਹੈ ਔਰ ਅੱਛਾ ਤੁਸੀਂ ਰੁਤਬਾ ਰੱਖਦੇ ਹੋ, ਅਤੇ ਤੁਹਾਨੂੰ ਕਦੇ ਇਸ ਤਰ੍ਹਾਂ ਔਫਰਸ ਨਹੀਂ ਆਈਆਂ ਕਿਸੇ ਹੋਰ ਐਡਵੋਕੇਟ ਸਾਹਿਬਾਨਾਂ ਤੋਂ ਕਿ ਤੁਸੀਂ ਸਾਡੇ ਨਾਲ ਕੰਮ ਕਰ ਲਓ? ਹੁਣ ਇੱਕ ਐਡਵੋਕੇਟ ਨਾਲ ਬੜੇ ਸਾਲ ਹੋ ਗਏ ਆ, ਅਸੀਂ ਤੁਹਾਨੂੰ ਵੱਧ ਤਨਖਾਹ ਦੇ ਦਾਂਗੇ। ਔਫਰ ਆਉਂਦੇ ਰਹੇ ਪਰ ਮੈਂ ਉਹਨਾਂ ਨੂੰ ਨਕਾਰਤਾ ਵੀ ਮੈਂ ਨਹੀਂ, ਮੈਂ ਕੰਮ ਕਰਨਾ ਵਧੀਆ ਇੱਜ਼ਤ ਵਾਲਾ ਕੰਮ ਕਰਨਾ ਜਿੱਥੇ ਤੁਹਾਡੀ ਕੋਈ ਪਛਾਣ ਬਣੇ, ਨਾ ਹੀ ਆਪਾਂ ਨੂੰ ਔਫਰ ਕਰ ਸਕਦਾ ਕਿਉਂਕਿ ਨਾ ਮੇਰੇ 'ਚ ਕੋਈ ਲਾਲਚ ਆ। ਮੈਨੂੰ ਮੈਂ ਜਿੱਥੇ ਮੇਰੇ ਜਿਨ੍ਹਾਂ ਨੇ ਮੈਨੂੰ ਇੰਨੀ ਮਿਹਨਤ 'ਤੇ ਲਿਆ ਕੇ ਉਕਰਿਆ ਤਾਂ ਮੈਂ ਉਹਨਾਂ ਦਾ ਸਾਥ ਕਦੇ ਵੀ ਨਹੀਂ ਛੱਡੂੰਗਾ ਜਿਨ੍ਹਾਂ ਦੇ ਉਹ ਮੇਰਾ ਸਾਥ ਨਹੀਂ ਛੱਡਣ। ਉਹ ਸਾਰੇ ਮੇਰੇ ਕੋਲ ਸਾਰੇ ਪਿੰਡ ਵਾਂਗੂ ਹੀ ਆਉਂਦੇ, ਸਾਰਾ ਪਿੰਡ ਵਾਂਗੂ ਮੇਰੇ ਪੂਰਾ ਮਾਣ ਕਰਦੇ, ਸਰਪੰਚ ਪੰਚ ਵੀ ਮਾਣ ਕਰਦੇ ਇੱਥੋਂ ਦੇ, ਸਾਡੇ ਜਿਹੜੇ ਮੌਜੂਦਾ ਸਰਪੰਚ ਨੇ ਅਤੇ ਸਾਡੇ ਹੋਰ ਬਹੁਤ ਹੀ ਮਤਲਬ ਕਿ ਜਿੰਨੇ ਵੀ ਕੋਈ ਚੰਗੇ ਮਹੁੱਤਵਾਰ ਬੰਦੇ ਆ ਉਹਨੂੰ ਚੰਗੀ ਲੈਣ ਦੇ ਮਤਲਬ ਕਿ ਚੰਗੇ ਉਸ ਦੇ ਉੱਤੇ ਆਪਣਾ ਰਤਵਾ ਉੱਤੇ ਪਰਿਵਾਰ ਪਿੰਡ ਦੇ ਵਿੱਚ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਅਸੀਂ ਆਮ ਜ਼ਿੰਦਗੀ ਦੇ ਵਿੱਚ ਅਕਸਰ ਹੀ ਕੁਝ ਅਜਿਹੇ ਲੋਕਾਂ ਨੂੰ ਮਿਲਦੇ ਹਾਂ ਜਿਨ੍ਹਾਂ ਨੂੰ ਪਹਿਲੀ ਮੁਲਾਕਾਤ ਦੇ ਵਿੱਚ ਮਿਲ ਕੇ ਹੀ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਬਹੁਤ ਪੋਜ਼ਿਟਿਵ ਗੱਲਾਂ ਜਿਹੜੀਆਂ ਨੇ ਸਿੱਖਣ ਨੂੰ ਮਿਲਦੀਆਂ ਨੇ। ਅੱਜ ਇੱਕ ਅਜਿਹੀ ਦਿਲਚਸਪ ਸ਼ਖਸ ਦੇ ਨਾਲ ਮੈਂ ਤੁਹਾਨੂੰ ਰੂਬਰੂ ਕਰਾਊਂਗੀ ਜਿਹਦਾ ਨਾਮ ਸੁਖਬੀਰ ਮਾਈਸਰਖਾਨਾ। ਵੈਸੇ ਸੁਖਬੀਰ ਮਾਈਸਰਖਾਨਾ ਜੀ ਬੜੇ ਫੇਮਸ ਇਨਸਾਨ ਨੇ, ਸ਼ਾਇਦ ਤੁਹਾਨੂੰ ਇਹਨਾਂ ਦੀ ਇੰਟਰੋਡਕਸ਼ਨ ਦੀ ਜ਼ਰੂਰਤ ਨਾ ਹੋਵੇ, ਪਰ ਫਿਰ ਵੀ ਮੈਂ ਤੁਹਾਨੂੰ ਯਾਦ ਦਵਾ ਦੇਵਾਂ ਕਿ ਸੁਖਬੀਰ ਮਾਈਸਰਖਾਨਾ ਜੀ ਬਠਿੰਡਾ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਕਲਰਕ ਨੇ, ਹੈੱਡ ਕਲਰਕ ਨੇ, ਔਰ ਐਸੋਸੀਏਸ਼ਨ ਦੇ ਵੀ ਸਰਪ੍ਰਸਤ ਨੇ, ਔਰ ਪਿਛਲੇ ਲਗਭਗ 20-22 ਸਾਲ ਤੋਂ ਇਹ ਬਠਿੰਡਾ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਐਜ਼ ਅ ਕਲਰਕ ਐਜ਼ ਅ ਮੁਨਸ਼ੀ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਕੱਦ ਮਹਿਜ਼ 4 ਫੁੱਟ ਹੈ, 4 ਫੁੱਟ ਦੇ ਸੁਖਬੀਰ ਮਾਈਸਰਖਾਨਾ। ਜਦੋਂ ਅਸੀਂ ਇੰਨੇ ਛੋਟੇ ਕੱਦ ਦੇ ਕਿਸੇ ਇਨਸਾਨ ਨੂੰ ਦੇਖਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਇੱਕੋ ਹੀ ਇਮੇਜ ਆਉਂਦੀ ਹੈ ਕਿ ਇੰਨੀ ਕੁ ਉਮਰ ਦੇ ਜਿਹੜੇ ਲੋਕ ਨੇ ਉਹ ਸਰਕਸਾਂ ਦੇ ਵਿੱਚ ਕੰਮ ਕਰਦੇ ਨੇ, ਸਰਕਸ ਦੇ ਵਿੱਚ ਕੰਮ ਕਰਦੇ ਨੇ, ਜਾਂ ਉਹ ਇੱਕ ਜੋਕਰ ਦਾ ਕੰਮ ਕਰਦੇ ਨੇ। ਪਰ ਇਹਨਾਂ ਨੇ ਇੱਕ ਅਲੱਗ ਜਿਹੜਾ ਇੱਕ ਬੈਂਚ ਮਾਰਕ ਹੈ ਉਹ ਸੈੱਟ ਕੀਤਾ। ਸੁਖਬੀਰ ਮਾਈਸਰਖਾਨਾ ਜੀ ਬੜੇ ਮਿਹਨਤਕਸ਼ ਨੇ ਔਰ ਬਠਿੰਡਾ ਦੇ ਕਾਫੀ ਨਾਮੀ ਐਡਵੋਕੇਟ ਦੇ ਨਾਲ, ਜਿਨ੍ਹਾਂ ਦਾ ਨਾਮ ਸਰਦਾਰ ਐਡਵੋਕੇਟ ਸੁਖਪਾਲ ਸਿੰਘ ਗਿੱਲ ਹੈ, ਉਹਨਾਂ ਦੇ ਨਾਲ ਇਹ ਕੰਮ ਕਰਦੇ ਨੇ। ਉਹ ਇੱਕ ਪ੍ਰਾਈਵੇਟ ਐਡਵੋਕੇਟ ਨੇ ਔਰ ਬਠਿੰਡਾ ਦੇ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਹੀ ਉਹ ਪ੍ਰੈਕਟਿਸ ਕਰਦੇ ਨੇ। ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ ਕਿ ਇੰਨਾ ਛੋਟਾ ਕੱਦ ਹੋਣ ਦੇ ਬਾਵਜੂਦ ਵੀ ਜਿਹੜੇ ਇਹਨਾਂ ਦੇ ਹੌਸਲੇ ਨੇ ਉਹ ਹਮੇਸ਼ਾ ਬੁਲੰਦ ਰਹਿੰਦੇ ਨੇ। ਹਮੇਸ਼ਾ ਜਦੋਂ ਵੀ ਮਿਲਦੇ ਨੇ ਹਸਮੁੱਖ ਇਹਨਾਂ ਦਾ ਚਿਹਰਾ ਰਹਿੰਦਾ ਹੈ ਔਰ ਖੁਸ਼ੀ ਦੇ ਨਾਲ ਸਭ ਨੂੰ ਟ੍ਰੀਟ ਕਰਦੇ ਨੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੋ ਜੀ? ਬਹੁਤ ਵਧੀਆ, ਬਹੁਤ ਵਧੀਆ। ਨਾ ਬੜੇ ਥੱਕੇ ਥੱਕੇ ਜਿਹੇ ਲੱਗ ਰਹੇ ਹੋ। ਨਹੀਂ ਨਹੀਂ, ਅੱਜ ਵੈਸੇ ਸਰੀਰ ਜਮ੍ਹਾਂ ਹੀ ਹੋਇਆ ਪਿਆ ਥੋੜ੍ਹਾ। ਹੋਰ ਠੀਕ? ਕੋਰਟ ਦਾ ਕੰਮ ਜਿਹੜਾ ਹੈਗਾ ਕਾਫੀ ਸੈਂਸਿਟਿਵ ਹੁੰਦਾ ਹੈ, ਜ਼ਿਆਦਾ ਜ਼ਿੰਮੇਦਾਰ ਵਾਲਾ ਕੰਮ ਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਰ ਇੱਕ ਗੱਲ ਨੂੰ ਧਿਆਨ ਰੱਖਣਾ, ਹਰ ਇੱਕ ਨੂੰ ਵੀ ਕਿਹੜੇ ਕਿਸ 'ਚ ਕੀ ਹੈ, ਕਿਹੜੇ 'ਚ ਕੀ ਹੈ, ਇਹ ਸਾਰਾ ਕੁਛ ਕਰਨਾ ਬਹੁਤ ਜ਼ਰੂਰੀ ਹੁੰਦਾ। ਸਰ, ਆਪਣੇ ਬਾਰੇ ਦੱਸੋ, ਤੁਹਾਡਾ ਤੁਸੀਂ ਕਿਸ ਪਰਿਵਾਰ ਦੇ ਨਾਲ ਸੰਬੰਧਿਤ ਹੋ ਅਤੇ ਤੁਹਾਡਾ ਕੋਰਟ ਦੇ ਵਿੱਚ ਕੰਮ ਕਰਨ ਦਾ ਜਿਹੜਾ ਸਫ਼ਰ ਹੈ ਉਹ ਕਿਸ ਤਰ੍ਹਾਂ ਸ਼ੁਰੂ ਹੋਇਆ? ਮੇਰੇ ਪਿੰਡ ਮੈਸਰਖਾਨਾ, ਮੇਰਾ ਜੀ, ਮੇਰੇ ਫਾਦਰ ਜੀ ਦਾ ਨਾਮ ਗੁਲਜ਼ਾਰ ਸਿੰਘ ਹੈ, ਸਾਬਕਾ ਕੋਰਟ ਪ੍ਰਧਾਨ ਸਨ। ਅੱਛਾ ਜੀ। ਅਤੇ ਮੈਂ ਜ਼ਿਮੀਂਦਾਰ ਪਰਿਵਾਰ ਨਾਲ ਬਿਲੋਂਗ ਕਰਦਾ ਅਤੇ ਮੈਨੂੰ ਜਦੋਂ ਮੈਂ ਇੱਥੇ ਆਪਦੇ ਪਿੰਡ ਪੜ੍ਹ ਕੇ ਹਟਿਆ ਤਾਂ ਮੈਨੂੰ ਮੇਰਾ ਬ੍ਰਦਰ ਸ਼ਿੰਗਾਰਾ ਸਿੰਘ ਟ੍ਰੈਫਿਕ ਇੰਚਾਰਜ ਮੌੜ ਲੱਗੇ ਹੋਏ ਹਨ,
उन्होंने मैं कहा भी तू आ बठिंडे तेन किसी वकील साहब के नाल रखाव मैं तेन मैं दूसरे दिन इतने आया तो उन्होंने मैं वकील साहब न रखवा दिता इतने सानू वकील साहब सन पहला कुलवंत सिंह गिल वकील साहब सन अभी सारे उत्थे इकट्ठे काम करते थे फिर मैं सुखपाल सिंह गिल वकील साहब के नाल उन्होंने नाल ही उत्थे भी मैं सुखपाल सिंह गिल के नाल ही काम कर रहा थी तो अज भी उन्होंने कोल काम कर रहा तनखा दे दांगे नहीं नहीं ऐसा तो आप कहे ही नहीं ना आप कही उन्होंने पता भी बंदा सही है आप सही बंदे हैं ना ही अपन ऑफर कर सकता क्योंकि ना मेरे चुक लालच है मैनू मैं जिते मेरे जिन्होंने मैं इन्नी मेहनत से लिया के कर तो मैं उन्होंने साथ कदम भी नहीं छूँगा जिन्हें क्रू मेरा साथ नहीं छड़ना अच्छा मैं ये भी सुनिया कि तुहानू जिहड़ी कानून की जानकारी है पूरी तुसी जानकारी रखते हो हालांकि तुसी मेरा ख्याल है वकालत जिहड़ी है वो नहीं की हैगी नहीं वकालत नहीं मैं की वैसे मैं सारा पता है भी कोर्ट के किमें जमानत लगती है किमें लगानी है किमें कागज किमें भी उत्थे जज साहब के साहबान मूहरे बोलना है सारा इस बारे मैं पूरा पूरा नॉलेज है फुल अच्छा तो तुसी फिर केसिस किस तरह के डील करते हो असीं ज़्यादातर क्रिमिनल केस ज़्यादातर लड़ते हैं वकील साहब तो सिविल भी लड़ पैंदे तो क्लेमर ज़्यादातर ने साडे कोल ते बाकी जिहड़े अजक फैमिली कोर्टां दे केस आ गए जिवें लोकां मियां बीबियां दे झगड़े ये बहुत ज़्यादा सिखरां ते इस टाइम अच्छा हाँ जी हाँ जी अच्छा ज़्यादातर केसिस मैरिटल डिस्प्यूट दे ही ने बहुत ज़्यादा आ रहे ने हाँ जी ते यही ये सारे केसां दा सानूं पूरी नॉलेज है भी जिथे भी की होना इहदे च अज की होना जे पहला पेश होने नैक्सट डेट ते रिप्लाई उदू अगली डेट ते गवाही ते जां उदू बाद सारा वो सारा सानूं नॉलेज है इस बारे जिस तरह जिमीदार परिवार दे हो तो फिर कदे खेतीबाड़ी भी तुसी करदे रहे हो वैसे मैं उदो पढ़ के हटे जे सी वैसे फादर जी खेत खूत मैं जाता रहा जिमीदार के भरा होने करके तो बस बाकी फिर मैं जिम्मे बाजार मंडी फसल फुसल बेच जाना उदो भी वग जाता अच्छा जी हाँ बड़े मतलब मेहनती रहे हो शुरू तो ही हाँ जी आप शुरू तो मेहनत करिए पूरी मेहनत करी शुरू तो फादर जी ने फादर जी से उदो चाचा जी से वो काम करते होंगे उन्होंने नाल साथ देना कोई लोड होंगी जिम्मे ਕਿਤੇ ਵੀ ਜਾਣਾ ਵੀ ਇੱਥੇ ਤੂੰ ਭਾਈ ਆਹ ਨਿਗਾਹ ਰੱਖੀ ਉਹ ਸਾਰੀ ਉਹ ਕਰਦੇ ਸੀ ਅੱਛਾ ਤੁਸੀਂ ਜਿੱਦਾਂ ਤੁਹਾਡਾ ਕੱਦ 4 ਫੁੱਟ ਹੈ ਹਨਾ ਤੇ ਕਦੇ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਤੁਹਾਡੇ ਜਿਹੜੇ ਕੱਦ ਵਾਲੇ ਜਿਹੜੇ ਆਮ ਤੌਰ ਤੇ ਜਿਹੜੇ ਲੋਕ ਹੁੰਦੇ ਨੇ ਹਨਾ ਉਹਨਾਂ ਨੂੰ ਅਸੀਂ ਸਰਕਸ ਦੇ ਵਿੱਚ ਦੇਖਦੇ ਹਾਂ ਜਾਂ ਫਿਲਮਾਂ ਦੇ ਵਿੱਚ ਵੀ ਜਿਹੜਾ ਛੋਟੇ ਕੱਦ ਵਾਲੇ ਲੋਕ ਆ ਉਹਨਾਂ ਨੂੰ ਇਸੇ ਤਰ੍ਹਾਂ ਹੀ ਦਿਖਾਇਆ ਜਾਂਦਾ ਕਿ ਇਹ ਤਾਂ ਹੋਰ ਕੋਈ ਕੰਮ ਕਰ ਹੀ ਨਹੀਂ ਸਕਦੇ ਕਿ ਕਦੇ ਤੁਹਾਨੂੰ ਇਸ ਤਰ੍ਹਾਂ ਦੀ ਕਦੇ ਆਫਰਸ ਆਈਆਂ ਕਿ ਤੁਸੀਂ ਸਰਕਸ ਦੇ ਵਿੱਚ ਕੰਮ ਕਰੋ ਸਾਡੇ ਨਾਲ ਜਾਂ ਮੇਲਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਉੱਥੇ ਤੁਸੀਂ ਕੰਮ ਕਰੋ ਇਸ ਤਰ੍ਹਾਂ ਦੇ ਕਦੇ ਆਫਰ ਤੁਹਾਨੂੰ ਕਦੇ ਆਏ ਆਫਰ ਆਉਂਦੇ ਰਹੇ ਪਰ ਮੈਂ ਉਹਨਾਂ ਨੂੰ ਨਕਾਰਤਾ ਵੀ ਮੈਂ ਨਹੀਂ ਮੈਂ ਕੰਮ ਕਰਨਾ ਵਧੀਆ ਇੱਜ਼ਤ ਵਾਲਾ ਕੰਮ ਕਰਨਾ ਜਿੱਥੇ ਤੁਹਾਡੀ ਕੋਈ ਪਛਾਣ ਬਣੇ ਅਤੇ ਮਿਹਨਤ ਕਰਨੀ ਆਪਾਂ ਮਿਹਨਤ ਕਰਕੇ ਉਹ ਕਰਨਾ ਮੇਰੇ ਫਾਦਰ ਜੀ ਦਾ ਸੁਪਨਾ ਵੀ ਇਹੀ ਸੀਗਾ ਵੀ ਮੇਰਾ ਵਧੀਆ ਆਪਾਂ ਇੱਕ ਇੱਜ਼ਤ ਵਾਲੇ ਥਾਂ ਆਪਾਂ ਕੰਮ ਕਰੀਏ ਅਤੇ ਨਾ ਹੀ ਮੈਨੂੰ ਇਹੋ ਜਿਹਾ ਵੀ ਮੈਂ ਕਿਸੇ ਨਾਲ ਠੱਗੀ ਚੋਰੀ ਅੱਜ ਤੱਕ 20 ਸਾਲ ਵਿੱਚ ਮੇਰੇ ਵਕੀਲ ਸਾਹਿਬਾਨਾਂ ਨਾਲ ਕੋਈ ਫਰਕ ਨਹੀਂ ਪਿਆ ਵੀ ਮੈਂ ਕਦੇ ਕਿਸੇ ਆਦਮੀ ਤੋਂ ਪੈਸੇ ਗਲਤ ਲਏ ਹੋਣ ਅਤੇ ਮੈਂ ਸੁਣਿਆ ਤੁਸੀਂ ਹਾਈ ਕੋਰਟ ਤੱਕ ਜਿਹੜਾ ਉਹ ਤੁਸੀਂ ਆਪਦੇ ਕਲਾਇੰਟ ਦੇ ਕੇਸ ਉੱਥੇ ਤੱਕ ਜਾ ਕੇ ਰੀਪ੍ਰਜੈਂਟ ਕਰਦੇ ਹੋ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਨਹੀਂ ਬਹੁਤ ਵਧੀਆ ਸੱਚਾਈ ਹੈ ਜਾਂਦੇ ਰਹਿੰਦੇ ਹਾਂ ਕਈ ਵਾਰ ਇੱਕ ਲੇਡੀ ਜਮਾਤਾ ਸੀਗੀ ਉਹਦੇ ਨਾਲ ਕੋਈ ਨਹੀਂ ਸੀ ਮਗਰ ਮੂਹਰੇ ਅਤੇ ਉਹਦੇ ਨਾਲ ਮੈਂ ਚੰਡੀਗੜ੍ਹ ਤੱਕ ਉਹਦੇ ਨਾਲ ਗਿਆ ਉੱਥੇ ਉਹਦੀ ਮਦਦ ਕਰਕੇ ਸਾਰੇ ਉਹਦਾ ਜਿੱਥੇ ਵੀ ਉਹ ਜਿਵੇਂ ਜਿਵੇਂ ਸੀ ਉਹਨੂੰ ਦੱਸ ਕੇ ਵੀ ਇੱਥੋਂ ਆਉਂਦਾ ਉੱਥੇ ਫਿਰ ਜੱਜ ਸਾਹਿਬਾਨਾਂ ਦੇ ਮੂਹਰੇ ਉਹਨੂੰ ਪੇਸ਼ ਕਰਕੇ ਫਿਰ ਉੱਥੇ ਉਹ ਕੇਸ ਉਹਨਾਂ ਨੂੰ ਮਾਤਾ ਨੂੰ ਜਿੱਤ ਗਈ ਸੀ ਉੱਥੇ ਹਾਂਜੀ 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 ਕਿੱਦਾਂ ਦਾ ਕੇਸ ਸੀਗਾ ਉਹਨਾਂ ਦਾ ਜੀ ਤੁਸੀਂ ਮਾਈਂਡ ਨਾ ਕਰੋ ਦੱਸਣ ਦੇ ਵਿੱਚ ਮੈਂ ਜੀ ਕਿਸ ਤਰ੍ਹਾਂ ਦਾ ਕੇਸ ਸੀ ਜੀ ਉਹਨਾਂ ਮਾਤਾ ਦਾ ਉਹ ਮਤਲਬ ਕਿ ਉਹਦੇ ਹਸਬੰਡ ਨਾਲ ਸੀਗਾ ਉਹਨਾਂ ਦਾ ਮਾਤਾ ਦਾ ਅੱਛਾ ਬਜ਼ੁਰਗ ਸੀਗੇ ਬਜ਼ੁਰਗ ਮਾਤਾ ਸੀਗੀ ਉਹਦਾ ਹਸਬੰਡ ਮਾਸਟਰ ਸੀਗਾ ਵੈਸੇ ਚਲੋ ਉਹਨਾਂ ਨੂੰ ਆਪਸ ਵਿੱਚ ਉਹ ਮਤਲਬ ਕਲੇਸ਼ ਹੋ ਜਾਂਦਾ ਜਿਵੇਂ ਉਹਦਾ ਕਰਕੇ ਉਹ ਕਰਦਾ ਸੀਗਾ ਅਤੇ ਉਹ ਤਲਾਕ ਲੈਣਾ ਚਾਹੁੰਦਾ ਸੀਗਾ ਅਸੀਂ ਉਸ ਕੋਰਟ 'ਚ ਸਾਰੀ ਸੱਚਾਈ ਦੱਸ ਕੇ ਤਾਂ ਉਹ ਤਲਾਕ ਦਾ ਕੈਂਸਲ ਕੇਸ ਹੋ ਗਿਆ ਉਹ ਬਹੁਤ ਤਾਂ ਤੁਸੀਂ ਵੱਡਾ ਇੱਕ ਕੰਮ ਕੀਤਾ ਪੁੰਨ ਦਾ ਕੰਮ ਕੀਤਾ ਹਾਂਜੀ ਜੱਜ ਸਾਹਿਬ ਨੂੰ ਮੈਂ ਦੱਸਿਆ ਉਹਨਾਂ ਨੂੰ ਐਂ ਜਿਹਨਾਂ ਦੇ ਨਾਲ ਕੋਈ ਆਉਣ ਵਾਲਾ ਨਹੀਂ ਸੀਗਾ ਅਤੇ ਮੈਂ ਇਸ ਕਰਕੇ ਵਿਚਾਰੀ ਇਕੱਲੀ ਬੁੜੀਆ ਉਹਦੇ ਘਰ ਬੇਟਾ ਵੀ ਹੈ ਨਹੀਂ ਸੀਗਾ ਇਕੱਲੀ ਬੇਟੀ ਸੀ ਬੇਟੀ ਵਿਆਹੀ ਸੀਗੀ ਬੇਟੀ ਉਹਦੇ ਨਾਲ ਜਾ ਨਹੀਂ ਸਕਦੀ ਸੀ ਕਿਉਂਕਿ ਉਹਨੂੰ ਫਾਦਰ ਵੀ ਉਹਨਾਂ ਸੀਗਾ ਅਤੇ ਮਦਰ ਵੀ ਉਹਨੇ ਸੀ ਕਈ ਵਾਰੀ ਅਜਿਹੇ ਕੇਸਾਂ ਦੇ ਵਿੱਚ ਬੜੀ ਜਿਹਨੂੰ ਕਹਿੰਦੇ ਵੀ ਕਸ਼ਮਕਸ਼ ਹੋ ਜਾਂਦੀ ਹੈ ਹਾਂਜੀ ਹਾਂਜੀ ਬਹੁਤ ਵਧੀਆ ਹੋਇਆ ਉੱਥੇ ਮੈਂ ਗਿਆ ਤਾਂ ਉਸ ਤੋਂ ਬਾਅਦ ਸਾਡੇ ਉੱਥੋਂ ਦੇ ਹਾਈ ਕੋਰਟ ਦੇ ਵਕੀਲ
ਇੱਧਰ ਆਪਣੇ ਬਰਨਾਲੇ ਏਰੀਏ ਦੇ ਉਹਨਾਂ ਦੇ ਫਾਦਰ ਡੀਸੀ ਲੱਗੇ ਹੋਏ ਸਨ ਉਹ ਉੱਥੇ ਆਉਣਾ ਸੀ ਤੇ ਮੈਨੂੰ ਕਹਿੰਦੇ ਸੁਬੀ ਚੱਲ ਗਏ ਤੂੰ ਜਾਣਾ ਵਾਪਸੀ ਮੈਂ ਕਿਹਾ ਹਾਂਜੀ ਪਰ ਮੈਂ ਉਹਨਾਂ ਨੂੰ ਬੇਨਤੀ ਕਰੀ ਵੀ ਮੇਰੇ ਨਾਲ ਇੱਕ ਮਾਤਾ ਹੈ ਉਹ ਕਹਿੰਦਾ ਕੋਈ ਗੱਲ ਨਹੀਂ ਬਹਾ ਲਓ ਨਾਲ ਅਤੇ ਫਿਰ ਅਸੀਂ ਬਰਨਾਲੇ ਅਤੇ ਕਰੋਨਾ ਦੇ ਨਾਲ ਆਏ ਅੱਗੇ ਤੋਂ ਉਹਨਾਂ ਨੂੰ ਸੰਗਰੂਰ ਵਾਲੇ ਬਸ ਮਾਤਾ ਨੂੰ ਪੜਾਏ ਮੇਰਾ ਪਿੰਡ ਮੈਸਰਖਾਨਾ ਸੀ ਮੈਂ ਉੱਧਰ ਨੂੰ ਆਏ ਅੱਛਾ ਜਿੱਦਾਂ ਤੁਸੀਂ ਪਿੰਡ ਮਾਈਸਰਖਾਨਾ ਪਿੰਡ ਤੋਂ ਤਾਂ ਪਿੰਡ ਵਾਲਿਆਂ ਨੂੰ ਕਿੰਨਾ ਕੁ ਤੁਹਾਡੇ 'ਤੇ ਮਾਣ ਹੈ ਤੁਹਾਡੇ ਕੰਮ 'ਤੇ ਕਿੰਨਾ ਕੁ ਮਾਣ ਹੈ ਜਾਂ ਫਿਰ ਉਹ ਕੋਈ ਜਿਹੜੇ ਉਹਨਾਂ ਦੇ ਕਾਨੂੰਨੀ ਮਸਲੇ ਹੁੰਦੇ ਆ ਉਹਨਾਂ ਦੇ ਵਿੱਚ ਕੀ ਤੁਹਾਡੀ ਉਹ ਸਹਾਇਤਾ ਲੈਂਦੇ ਨੇ ਹਾਂ ਸਹਾਇਤਾ ਲੈਂਦੇ ਸਾਰੇ ਆਉਂਦੇ ਆ ਘਰ ਦੇ ਵਿੱਚ ਆ ਜਾਂਦੇ ਜਿਵੇਂ ਸੁਬਾਹ ਆਉਣਾ ਵੀ ਜੇ ਕਿਸੇ ਨੂੰ ਕੁਛ ਕਿਸੇ ਦੇ ਨਵੇਂ ਸੰਮਣ ਆ ਗਏ ਇਹਦੇ ਬਾਰੇ ਪੁੱਛਣਾ ਵੀ ਬਾਈ ਇਹਦੇ ਬਾਰੇ ਦੱਸੋ ਜਾਂ ਜਿਵੇਂ ਕੋਈ ਕੇਸ ਇਹ ਬਠਿੰਡੇ ਆ ਗਿਆ ਜੀ ਇਹਨੂੰ ਕਿਵੇਂ ਹੋਊਗਾ ਉਹਨੂੰ ਡੀਲ ਕਰਨਾ ਜਾਂ ਜਿਵੇਂ ਕੁੜੀਆਂ ਦੇ ਕੇਸ ਆ ਗਏ ਵੀ ਭਾਈ ਸਾਡੀ ਕੁੜੀ ਨੂੰ ਮਾਂ ਉਹਦੇ ਪੇਕੇ ਸਹੁਰੇ ਪਰਿਵਾਰ ਤੰਗ ਕਰ ਪ੍ਰਚਾਰ ਕਰਦੇ ਆ ਫਿਰ ਉਹਨਾਂ ਨੂੰ ਗਾਈਡਲਾਈਨ ਦੇ ਦਈ ਆ ਵੀ ਜਾਂ ਤਾਂ ਤੁਸੀਂ ਕਿਹੜਾ ਬੇਨਤੀ ਕਰਕੇ ਦੇਖੋ ਨਹੀਂ ਫਿਰ ਆਪਾਂ ਕੋਰਟ 'ਚ ਉਹਦੇ ਵੱਲੋਂ ਕੇਸ ਪਾਵਾਂਗੇ ਖਰਚੇ ਦਾ ਪਾਵਾਂਗੇ ਅਤੇ ਚਲੋ ਜਿਹਦਾ ਖਰਚਾ ਵੀ ਮਿਲੇ ਕੁੜੀ ਨੂੰ ਉਹ ਸਾਰੇ ਮੇਰੇ ਸਾਰੇ ਪਿੰਡ ਵਾਂਗੂ ਹੀ ਆਉਂਦੇ ਸਾਰਾ ਪਿੰਡ ਵਾਂਗੂ ਮੇਰੇ ਪੂਰਾ ਮਾਣ ਕਰਦੇ ਸਰਪੰਚ ਪੰਚ ਵੀ ਮਾਣ ਕਰਦੇ ਇੱਥੋਂ ਦੇ ਸਾਡੇ ਜਿਹੜੇ ਮੌਜੂਦਾ ਸਰਪੰਚ ਨੇ ਅਤੇ ਸਾਡੇ ਹੋਰ ਬਹੁਤ ਹੀ ਮਤਲਬ ਕਿ ਜਿੰਨੇ ਵੀ ਕੋਈ ਚੰਗੇ ਮੋਤਵਾਰ ਬੰਦੇ ਉਹ ਮੈਨੂੰ ਚੰਗੀ ਲਾਈਨ ਦੇ ਮਤਲਬ ਕਿ ਚੰਗੇ ਉਸ ਦੇ ਉੱਤੇ ਆਪਣਾ ਰਤਵਾ ਉੱਥੇ ਪਰਿਵਾਰ ਪਿੰਡ ਦੇ ਵਿੱਚ ਪਿੰਡ ਅੱਛਾ ਤੁਸੀਂ ਇਹ ਦੱਸੋ ਕਿ ਕੋਈ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਸੇ ਤੋਂ ਮਤਲਬ ਤੁਹਾਡੀ ਜ਼ਿੰਦਗੀ ਤੋਂ ਤੁਹਾਨੂੰ ਕੋਈ ਸ਼ਿਕਵਾ ਹੈਗਾ ਜਾਂ ਪਰਮਾਤਮਾ ਤੋਂ ਕਿਸੇ ਗੱਲ ਦਾ ਕੋਈ ਮਲਾਲ ਹੈਗਾ ਕਿ ਤੁਹਾਡਾ ਜਿਹੜਾ ਕੱਦ ਹੈ ਉਹ ਛੋਟਾ ਰਹਿ ਗਿਆ ਕਦੇ ਸੋਚਦੇ ਹੋ ਇਸ ਗੱਲ ਬਾਰੇ ਨਹੀਂ ਨਹੀਂ ਇਸ ਬਾਰੇ ਕੋਈ ਸੋਚਣ ਦੀ ਲੋੜ ਹੀ ਨਹੀਂ ਹੁੰਦੀ ਇਹ ਤਾਂ ਪਰਮਾਤਮਾ ਨੇ ਜੋ ਦੇਤਾ ਤੁਹਾਨੂੰ ਉਹ ਦੇਤਾ ਤੁਹਾਡਾ ਜੋ ਤੁਹਾਡੀ ਕਿਸਮਤ ਵਿੱਚ ਉਹ ਤੁਹਾਨੂੰ ਦੇਤਾ ਪਰ ਮੈਂ ਤਾਂ ਕਹਿੰਦਾ ਜੇ ਮੇਰਾ ਕੱਦ ਸੀ ਤਾਂ ਮੈਂ ਅੱਜ ਮਿਹਨਤ ਕਰਕੇ ਬਹੁਤ ਵਧੀਆ ਚੰਗੀ ਥਾਂ ਜਾ ਗਿਆ ਇਹੋ ਜਿਹੀ ਉਹਦਾ ਸ਼ਿਕਵਾ ਪਰਮਾਤਮਾ ਦਾ ਤਾਂ ਕਰਨਾ ਨਹੀਂ ਚਾਹੀਦਾ ਬੰਦੇ ਨੂੰ ਉਹ ਤਾਂ ਉਹਦੀ ਡਿਊਟੀਆਂ ਲਾਉਣੀਆਂ ਉਹਨੇ ਤਾਂ ਆਪਣੀਆਂ ਵੀ ਕਿਹੜਾ ਕਿਹਨੂੰ ਕਿੱਧਰ ਨੂੰ ਭੇਜਣਾ ਉਹਨੇ ਦਿਖਾਉਣਾ ਲੋਕਾਂ ਨੂੰ ਵੀ ਇਹਦੇ 'ਚ ਆਹ ਫਰਕ ਹੈ ਇਹਦੇ 'ਚ ਆਹ ਫਰਕ ਹੈ ਇਹ ਆਪਦੀ ਮਤਲਬ ਕਿ ਪਰਮਾਤਮਾ ਵੱਲੋਂ ਉਹਦੇ ਵਿੱਚ ਦਿਖਾਉਣਾ ਪੈਂਦਾ ਉਹਨਾਂ ਨੂੰ ਮਹਾਰਾਜ ਨੂੰ ਮਹਾਰਾਜ ਨੇ ਦੇਖਣਾ ਵੀ ਜਾਂ ਕਿਸੇ ਦੀ ਪ੍ਰੀਖਿਆ ਹੁੰਦੀ ਹੈ ਵੀ ਆਹ ਬੰਦਾ ਇੱਥੋਂ ਆਇਆ ਆਪਾਂ ਤਾਂ ਮੈਂ ਕਹਿੰਦੇ ਬਹੁਤ ਵਧੀਆ ਗੱਲ ਹੈ ਵੀ ਜੇ ਮੈਂ ਇਹ ਸੋਚ ਚੋ ਹੋਇਆ ਤਾਂ ਮੈਂ ਇੱਕ ਵਧੀਆ ਚੰਗੇ ਮੁਕਾਮ 'ਤੇ ਆ ਕੇ ਸਾਡੇ ਸਰਦਾਰ ਸੁਖਵਾਲ ਸਿੰਘ ਲੋਕੀ ਤਾਂ ਕੰਮ ਕਰ ਰਹੇ ਹਾਂ ਨਾਲ ਹਾਲਾਂਕਿ ਮੈਨੂੰ ਕੋਈ ਅੱਜ ਤੱਕ ਵਧੀਆ ਪਰਮਾਤਮਾ ਹੈ ਕਿਰਪਾ ਕਿਸੇ ਬੰਦੇ ਦੀ ਮਦਦ ਲੈਣ ਦੀ ਲੋੜ ਨਹੀਂ ਪੈਂਦੀ ਕਿਸੇ ਦਫ਼ਤਰਾਂ ਦੇ ਵਿੱਚ ਮੈਂ ਖੁਦ ਹੀ ਆਪਦਾ ਜੋ ਮੇਰਾ ਕੋਰਟ ਦਾ ਹੋਣ ਕਰਕੇ ਮੈਨੂੰ ਵਧੀਆ ਕੰਮ ਹੁੰਦੇ ਮੈਂ ਅੱਛਾ ਕਦੇ ਬਚਪਨ ਦੇ ਵਿੱਚ ਜਦੋਂ ਤੁਸੀਂ ਬਚਪਨ 'ਚ ਸਕੂਲ ਜਾਂਦੇ ਸੀਗੇ ਜਾਂ ਜਦੋਂ ਜਵਾਨ ਹੁੰਦੇ ਸੀ ਛੋਟੇ ਹੁੰਦੇ ਸੀਗੇ ਤਾਂ ਉਸ ਵੇਲੇ ਕਦੇ ਕਿਸੇ ਨੇ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਹੀ ਕਹਿ ਦਿੰਦਾ ਹੁੰਦਾ ਕਈ ਵਾਰੀ ਜਾਂ ਕੋਈ ਹੋਰ ਜਾਣ ਪਹਿਚਾਣ ਦਾ ਕਹਿ ਦਿੰਦਾ ਹੁੰਦਾ ਕਿ ਇਹਦਾ ਕੱਦ ਇੰਨਾ ਛੋਟਾ ਰਹਿ ਗਿਆ ਵੀ ਇਹ ਕੀ ਕੰਮ ਕਰੂਗਾ ਜਾਂ ਕਿਸ ਕੰਮ ਦੇ ਵਿੱਚ ਸੈਟਲ ਹੋ ਕਦੇ ਅਜਿਹੀਆਂ ਗੱਲਾਂ ਫੇਸ ਕਰਨੀਆਂ ਪਈਆਂ ਤੁਹਾਨੂੰ ਨਹੀਂ ਖਰ ਸਰ ਇਹੋ ਜਿਹੀਆਂ ਤਾਂ ਕੋਈ ਕਰਨੀਆਂ ਨਹੀਂ ਪਈਆਂ ਮੇਖੀ ਚੈਲੰਜਸ ਕੀ ਰਹੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੀ ਹੁਣ ਤੱਕ ਤੁਹਾਨੂੰ ਚੈਲੰਜ ਆਉਂਦਾ ਕੋਈ ਚੈਲੰਜ ਤਾਂ ਇਹੀ ਸੀ ਫਾਦਰ ਜੀ ਨੂੰ ਸੀਗਾ ਆਪਦੇ ਦਿਮਾਗ 'ਚ ਸੋਚ ਸੀ ਉਹਦੀ ਵੀ ਮੈਂ ਯਾਰ ਇਹ ਬੰਦਾ ਆਪਣਾ ਕਿਵੇਂ ਗਾਹਾਂ ਜਾਊ ਜਾਂ ਮੈਂ ਕੱਲ੍ਹ ਨੂੰ ਉਹਨਾਂ ਦੀ ਡੈਥ ਹੋ ਗਈ ਹੁਣ ਤਾਂ ਉਹਨਾਂ ਦੀ ਸੋਚ ਸੀ ਵੀ ਜੇ ਕਿਸੇ ਹਿਸਾਬ ਨਾਲ ਪੈਰਾਂ 'ਤੇ ਖੜੇ ਹੋ ਜਾਣਾ ਉਹ ਕਹਿੰਦੇ ਸੀ ਵੀ ਸਮੀਸਿਆਂ ਫਿਰ ਮੈਂ ਜਦੋਂ ਇੱਥੇ ਕਚਹਿਰੀ 'ਚੋਂ ਲਾ ਕੇ ਜਾ ਕੇ ਵਧੀਆ ਕੰਮ ਕਰਨ ਲੱਗ ਗਿਆ ਜਦੋਂ ਵੀ ਇੱਥੇ ਫਾਦਰ ਜੀ ਕਚਹਿਰੀ 'ਚ ਆਉਂਦੇ ਕਦੇ ਨਾ ਕਦੇ ਤਾਂ ਇਹਨਾਂ ਨੂੰ ਵਧੀਆ ਇੱਥੋਂ ਮਾਨ ਸਨਮਾਨ ਮਿਲਦਾ ਵੀ ਬਹੁਤ ਵਧੀਆ ਸੁਖਵੀਰ ਆ ਵੀ ਇਮਾਨਦਾਰ ਨਾਲ ਕੰਮ ਕਰਦਾ ਪਰ ਉਹਨਾਂ ਦੇ ਹੁੰਦੇ ਹੁੰਦੇ ਮੈਨੂੰ ਮੈਂ ਉਹਦੇ ਪੂਰੇ ਪੈਰਾਂ 'ਤੇ ਖੜਾ ਹੋ ਗਿਆ ਸੀਗਾ ਪਰ ਉਹ ਇਸ ਗੱਲ ਦੀ ਬਹੁਤ ਖੁਸ਼ੀ ਮਨਾਉਂਦੇ ਸੀ ਵੀ ਬਸ ਮੈਨੂੰ ਇਹਦਾ ਸੁਖਵੀਰ ਦਾ ਫਿਕਰ ਸੀਗਾ ਵੀ ਜਿਹੜਾ ਇਹ ਸਾਰਿਆਂ ਨੂੰ ਛੱਡ ਗਿਆ ਦੂਜੇ ਪਰਿਵਾਰ 'ਚ ਸਭ ਨੂੰ ਛੱਡ ਗਿਆ ਅੱਛਾ ਤੁਹਾਡੇ ਹੋਰ ਪਰਿਵਾਰ ਦੇ ਵਿੱਚੋਂ ਕੋਈ ਇਸ ਲਾਈਨ ਦੇ ਵਿੱਚ ਨਹੀਂ ਹੈ ਨਹੀਂ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਇਸ ਲਾਈਨ 'ਚ ਨਹੀਂ ਹੈਗਾ ਤੁਸੀਂ ਇਕੱਲੇ ਹੀ ਹੋ ਇਕੱਲੇ ਹੀ ਜੀ ਬਸ ਇਕੱਲੇ ਹੀ ਹਾਂ ਮੈਂ ਅਤੇ ਦੂਸਰੇ ਭਰਾ ਮੇਰੇ ਮਨਪ੍ਰੀਤ ਸਿੰਘ ਸਾਬਕਾ ਮੈਂਬਰ ਰਹੇ ਆ ਪੰਚਾਇਤ ਮੈਂਬਰ ਅਤੇ ਉਹ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਪਿੰਡ ਅਤੇ ਵਧੀਆ ਆਪਦਾ ਸਾਰਾ ਪਰਿਵਾਰ ਉਹ ਮੌਜਾਂ ਕਰ ਰਿਹਾ ਅੱਛਾ ਇੰਨੇ ਮਤਲਬ ਇੰਨਾ ਪੋਜ਼ਿਟਿਵ ਰਹਿਣ ਦਾ ਇੰਨਾ ਖੁਸ਼ ਰਹਿਣ ਦਾ ਇੰਨਾ ਇੰਨੀ ਸਕਾਰਤ ਜਿਹਨੂੰ ਕਹਿੰਦੇ ਸਕਾਰਾਤਮਕਤਾ ਕਿਵੇਂ ਤੁਹਾਡੇ ਵਿੱਚ ਹੈ ਕਿਵੇਂ ਤੁਸੀਂ ਇੰਨੀ ਪੋਜ਼ਿਟਿਵਿਟੀ ਹੈ ਜਿਹੜੀ ਉਸ ਨੂੰ ਹਮੇਸ਼ਾ ਆਪਣੇ ਨਾਲ ਰੱਖਦੇ ਹੋ ਨਹੀਂ ਇਹ ਤਾਂ ਜਿਵੇਂ ਕਈ ਬੰਦਿਆਂ ਨੂੰ ਕਈ ਬੰਦੇ ਦੇਖੋ ਕਰੋੜਾਂਪਤੀ ਹੋ ਜਾਂਦੇ ਆ ਤਾਂ ਵੀ ਉਹ ਰਾਜਦੇ ਨੇ ਸਬਰ ਨਹੀਂ ਆਉਂਦਾ ਅਰਬਾਂਪਤੀ ਹੋ ਜਾਂਦੇ ਸਬਰ ਨਹੀਂ ਆਉਂਦਾ ਉਹ ਸਾਰਾ ਦਿਨ ਮਰੂ ਮਰੂ ਕਰਦੇ ਮੈਂ ਕਹਿੰਦਾ ਵੀ ਪਰਮਾਤਮਾ ਨੇ ਜਿਹੜਾ ਤੁਹਾਨੂੰ ਕੁਛ ਇੰਨਾ ਕੁਛ ਦਿੱਤਾ ਮੈਂ ਕਹਿੰਦਾ ਵੀ ਜਿਹੜੀ ਮੈਂ ਜਗ੍ਹਾ 'ਤੇ ਇੱਥੇ ਆ ਕੇ ਲੱਗ ਗਿਆ ਜਾਂ ਮੈਂ ਇੱਥੇ ਲੋਕਾਂ ਦੇ ਵਿੱਚ ਸੇਵਾ ਕਰਦਾ ਜਾਂ ਲੋਕ ਮੈਥੋਂ ਕੰਮ ਕਰਾ ਕੇ ਸੀਸਾਂ ਦਿੰਦੇ ਆ ਜਿਵੇਂ ਕੋਈ ਬੁੜੀ ਆ ਗਈ ਉਹਦੇ ਬੱਚੇ ਦਾ ਕੰਮ ਹੋ ਗਿਆ ਜਾਂ ਜਵਾਨ ਤੋਂ ਹੋ ਗਈ ਪੂਰੀਆਂ ਸੀਸਾਂ ਦਿੰਦੇ ਉਹਦੀ ਚੀਜ਼ 'ਤੇ ਕਰਕੇ ਮੈਂ ਤਾਂ ਬਹੁਤ ਖੁਸ਼ ਹਾਂ ਵੀ ਬਹੁਤ ਵਧੀਆ ਥਾਂ 'ਚ ਮੈਂ ਵੀ ਲੋਕਾਂ ਦੀ ਮੈਂ ਮਦਦ ਕਰਦਾ ਜਾਂ ਲੋਕਾਂ ਨੂੰ ਵਧੀਆ ਕੰਮ ਕਰਕੇ ਮੇਰੀਆਂ ਮਤਲਬ ਕਿ ਮੇਰੇ ਅਤੇ ਭਾਵਨਾ ਮੈਨੂੰ ਚੰਗੀਆਂ ਸੀਸਾਂ ਮਿਲਦੀਆਂ ਇਸ ਕਰਕੇ ਮੈਂ ਤਾਂ ਬਹੁਤ ਖੁਸ਼ ਹਾਂ ਵੀ ਜੇ ਕੋਈ ਬਾਕੀ ਜਿਹੜੇ ਲੋੜ ਅਨੁਸਾਰ ਆਪਣੇ ਕੋਲ ਇੱਥੇ ਆਪਣੀ ਇਨਕਮ ਹੈ ਵਧੀਆ ਆਪਦੀ ਗੁਜ਼ਾਰੇ ਪੱਤੇ ਫੁੱਲ ਵਧੀਆ ਸੈਟਿਸਫਾਈ ਹਾਂ ਮੈਂ ਮੈਨੂੰ ਇਹ ਨਹੀਂ ਹੈਗਾ ਵੀ ਇਦੋਂ ਵੀ ਹੋਰ ਹੋਵੇ ਮੈਂ ਕਹਿੰਦਾ ਵੀ ਬਹੁਤ ਰੱਬ ਪਰਮਾਤਮਾ ਨੇ ਸਭ ਕੁਝ ਦਿੱਤਾ ਇਹ ਤਾਂ ਜਦੋਂ ਬੰਦਾ ਗਾਹਾਂ ਲਾਲਚ ਲਾਲਸ ਵਧੀ ਜਾਂਦੀ ਹੈ ਉਹ ਬੰਦਾ
ਖੁਸ਼ ਤਾਂ ਉਹੀ ਹੋਊਗਾ ਜਿਹੜਾ ਬੰਦਾ ਸੈਟੀਸਫਾਈ ਇਹ ਤਾਂ ਮਨ ਟਿਕਾਉਣਾ ਪੈਂਦਾ ਕਿਤੇ ਨਾ ਕਿਤੇ ਹਾਂ ਨਹੀਂ ਨਹੀਂ ਵਧੀਆ ਮਨ ਟਿਕਾਉਣਾ ਚਾਹੀਦਾ ਜੀ ਜੋ ਪਰਮਾਤਮਾ ਨੇ ਤੁਹਾਨੂੰ ਵਧੀਆ ਦਿੱਤਾ ਤੁਹਾਨੂੰ ਕਿਸੇ ਦੂਜੇ ਬੰਦੇ ਵੱਲ ਹੱਥ ਵੱਲ ਚੱਕਣ ਦੀ ਲੋੜ ਨਹੀਂ ਪੈਂਦੀ ਇਹ ਤੂੰ ਉੱਤੋਂ ਦੇ ਕੀ ਮਹਾਰਾਜ ਦੇ ਦੂਗਾ ਸਾਨੂੰ ਸਹੀ ਗੱਲ ਇਹ ਤਾਂ ਐਵੇਂ ਇੱਕ ਗਾਹਾਂ ਜਾਣਾ ਤਾਂ ਪਰਮਾਤਮਾ ਨੇ ਆਪਣੇ ਨਾਲ ਪਰਮਾਤਮਾ ਦਾ ਨਾਂ ਜਾਣਾ ਇੱਕ ਛੋਟੀਆਂ ਚੰਗਾਈਆਂ ਜਾਣਗੀਆਂ ਜੇ ਮੈਂ ਇੱਥੇ ਕੁਛ ਕਰਕੇ ਜਾਊਂਗਾ ਜਾਂ ਮੈਂ ਇੱਥੇ ਚੰਗੇ ਕੰਮ ਕਰਦਾ ਜਾਂ ਮੈਂ ਪਿੰਡ ਦੇ ਚੰਗੇ ਕੰਮ ਕਰਦਾ ਤਾਂ ਮੈਨੂੰ ਲੋਕ ਸੁਣਾਉਂਦੇ ਨੇ ਮੇਰੇ ਪਿੰਡ 'ਚ ਜਾ ਕੇ ਭਾਵੇਂ ਇੰਟਰਵਿਊ ਕਰ ਲਿਓ ਵੀ ਉਹਦੇ ਬਾਰੇ ਕਿਵੇਂ ਹੈ ਵੀ ਕਦੇ ਠੱਗੀ ਮਾਰੀ ਕਿਸੇ ਨਾਲ ਕੀ ਕਰਿਆ ਕੀ ਨਾ ਮੈਂ ਹਰ ਇੱਕ ਨੂੰ ਗਾਈਡਲਾਈਨ ਸਹੀ ਦਿੰਦਾ ਵੀ ਬਾਈ ਤੂੰ ਇੱਥੋਂ ਐਂ ਕਰ ਲਾ ਤੇਰੀ ਇੱਥੋਂ ਐਂ ਬਚਦਾ ਨਹੀਂ ਨਹੀਂ ਤੁਹਾਡੀ ਬਹੁਤ ਤਾਰੀਫ ਬਹੁਤ ਖੁਦ ਨੂੰ ਇੱਕ ਵਾਰੀ ਕਿਉਂਕਿ ਅਸੀਂ ਵੀ ਫੀਲਡ ਦੇ ਵਿੱਚ ਰਹਿੰਦੇ ਹਾਂ ਸਾਨੂੰ ਅਸੀਂ ਹਰ ਤਰ੍ਹਾਂ ਦੇ ਇਨਸਾਨ ਨੂੰ ਮਿਲਦੇ ਹਾਂ ਨਾ ਤਾਂ ਹਮੇਸ਼ਾ ਤੁਹਾਨੂੰ ਜਦੋਂ ਵੀ ਮਿਲਦਾ ਤੁਹਾਨੂੰ ਜਦੋਂ ਵੀ ਦੇਖੀਦਾ ਇੱਕ ਖੁਦ ਨੂੰ ਵੀ ਬੜੀ ਪੋਜ਼ਿਟਿਵਿਟੀ ਅਤੇ ਹਮੇਸ਼ਾ ਇੱਕ ਜਿਹਨੂੰ ਕਹਿੰਦੇ ਨੇ ਕਿ ਹੌਸਲਾ ਸਾਡੀ ਖੁਦ ਦੀ ਹੌਸਲਾ ਵੱਧਦਾ ਬੁਲੰਦ ਹੁੰਦਾ ਕਿ ਜੇ ਤੁਸੀਂ ਇੰਨਾ ਅੱਛਾ ਕੰਮ ਕਰ ਸਕਦੇ ਹੋ ਤਾਂ ਕੋਈ ਵੀ ਕੰਮ ਵਧੀਆ ਕਰ ਸਕਦਾ ਹਰੇਕ ਨੂੰ ਕਰਨਾ ਚਾਹੀਦਾ ਮਿਹਨਤ ਕਰਨੀ ਚਾਹੀਦੀ ਹੈ ਜੀ ਹਰੇਕ ਨੂੰ ਇਕੱਲਾ ਇਹ ਨਾ ਸੋਚੋ ਵੀ ਆਪਾਂ ਕਹਿੰਦੇ ਮੇਰੇ 'ਤੇ ਕੰਮ ਨਹੀਂ ਮਿਲਦਾ ਕੰਮ ਸਾਰੇ ਹੈਗਾ ਪਰ ਤੁਸੀਂ ਕਰਨ ਦੀ ਇੱਛਾ ਰੱਖੋ ਸਭ ਹੋ ਜਾਊਗਾ ਪਰ ਜਿਹੜੇ ਲੋਕ ਕਹਿੰਦੇ ਵੀ ਅਸੀਂ ਅੱਜ ਆ ਗਏ ਕਚਹਿਰੀ 'ਚ ਜਾਂ ਕਿਤੇ ਹੋਰ ਕੰਮ 'ਚ ਲੱਗ ਗਏ ਇਹ ਨਾ ਸੋਚੋ ਵੀ ਅੱਜ ਹੀ ਅਮੀਰ ਹੋਵਾਂਗੇ ਜਾਂ ਅੱਜ ਆਪਾਂ ਨੂੰ ਇੰਨੇ ਪੈਸੇ ਬਣ ਲੱਗ ਜਾਂਦੇ ਇਹ ਹੌਲੀ ਹੌਲੀ ਪਰਮਾਤਮਾ ਤੁਹਾਡੇ ਪ੍ਰੀਖਿਆ ਲੈ ਕੇ ਤੁਸੀਂ ਕਾਮਯਾਬ ਹੋਵੋਗੇ ਕੰਮ ਕਰੋ ਦਿਲ ਨਾਲ ਬੇਈਮਾਨੀ ਨਾ ਕਰੋ ਕਿਸੇ ਨਾਲ ਕਿਸੇ ਦਾ ਦਿਲ ਨਾ ਦਿਖਾਓ ਅੱਛਾ ਤੁਸੀਂ ਜਿਸ ਤਰ੍ਹਾਂ ਤੁਸੀਂ ਆਪਣੇ ਭੈਣ ਭਰਾਵਾਂ ਦੇ ਵਿੱਚੋਂ ਵੱਡੇ ਹੋ ਛੋਟੇ ਹੋ ਕਿੰਨੇ ਭੈਣ ਭਰਾ ਹੋ ਤੁਸੀਂ ਮੇਰੇ ਅਸੀਂ ਦੋ ਭੈਣਾਂ ਸੀ ਅਤੇ ਦੋ ਭਰਾ ਹੈ ਇੱਕ ਮੇਰੀ ਭੈਣ ਦੀ ਡੈਥ ਹੋ ਗਈ ਸੀਗੀ ਉਹਨਾਂ ਨੂੰ ਗੁਰਦਿਆਂ ਦੀ ਪ੍ਰੋਬਲਮ ਆ ਗਈ ਸੀਗੀ ਅਤੇ ਉਹਨਾਂ ਦਾ ਨਾਂ ਪਰਮਜੀਤ ਕੌਰ ਸੀਗੀ ਅਤੇ ਮੈਂ ਮੇਰੇ ਤੋਂ ਛੋਟੇ ਭੈਣ ਰਾਣੀ ਕੌਰ ਉਹ ਇਸ ਟਾਈਮ ਟੀਚਰ ਲੱਗੇ ਨੇ ਅੱਛਾ ਜੀ ਹਾਂ ਅਤੇ ਆਪਣੇ ਦੂਸਰੇ ਮੇਰੇ ਆਪਣੇ ਬ੍ਰਦਰ ਮਨਪ੍ਰੀਤ ਸਿੰਘ ਨੇ ਸਾਬਕਾ ਮੈਂਬਰ ਪੰਚਾਇਤ ਮੈਸਰਖਾਨਾ ਅਤੇ ਉਹ ਕਿਤੇ ਕਹਿੰਦੇ ਦੋ ਆਪਣੇ ਬ੍ਰਦਰ ਦੇ ਬੇਟੇ ਨੇ ਵੀ ਸੰਜਮਪ੍ਰੀਤ ਅਤੇ ਤਨਵੀਰ ਅਤੇ ਇੱਕ ਮੇਰੇ ਘਰ ਭਰਜਾਈ ਹੈ ਜਿਹੜੀ ਉਹਨਾਂ ਦਾ ਨਾਂ ਜਸਪ੍ਰੀਤ ਕੌਰ ਹੈ ਉਹਨਾਂ ਨਾਲ ਵਧੀਆ ਸਾਡਾ ਆਪਸ ਵਿੱਚ ਬਹੁਤ ਵਧੀਆ ਭੈਣ ਭਰਾ ਇਕੱਠਾ ਰਹਿੰਦਾ ਮਤਲਬ ਜੁਆਇੰਟ ਫੈਮਿਲੀ ਹੈ ਹਾਂਜੀ ਹਾਂਜੀ ਸਾਡੇ ਜਿਹੜੀ ਮੇਰੇ ਭਰਜਾਈ ਹੈ ਮੈਂ ਕਦੇ ਉਹਨੂੰ ਭਰਜਾਈ ਵਾਲਾ ਰੂਪ ਨਹੀਂ ਦਿੱਤਾ ਭੈਣ ਵਾਲਾ ਰੂਪ ਦਿੱਤਾ ਇਹ ਬਹੁਤ ਵੱਡੀ ਗੱਲ ਹੈ ਪਰਿਵਾਰਾਂ ਦੇ ਵਿੱਚ ਜਿਹੜਾ ਇਹ ਰਿਸ਼ਤੇ ਹੁੰਦੇ ਨੇ ਇਸੇ ਤਰ੍ਹਾਂ ਹੀ ਹੁੰਦੇ ਨੇ ਔਰ ਇਹਨਾਂ ਨੂੰ ਇਸੇ ਤਰ੍ਹਾਂ ਹੀ ਕਾਇਮ ਰੱਖਣਾ ਚਾਹੀਦਾ ਹਮੇਸ਼ਾ ਹਾਂਜੀ ਹਾਂਜੀ ਹਾਂ ਬਹੁਤ ਜ਼ਰੂਰੀ ਵਧੀਆ ਇਹ ਚੀਜ਼ਾਂ ਹਰ ਇੱਕ ਨਾਲ ਸੋਚੋ ਜੇ ਤੁਹਾਡੀ ਵੱਡੀ ਭਰਜਾਈ ਹੈ ਤਾਂ ਤੁਹਾਡੀ ਮਾਂ ਵਰਗੀ ਹੈ ਛੋਟੀ ਭਰਜਾਈ ਤੁਹਾਡੀ ਭੈਣ ਵਰਗੀ ਜੇ ਉਹਨੂੰ ਭੈਣ ਦਾ ਰੁਤਬਾ ਦੇਵੋਗੇ ਸੋ ਤੁਹਾਡਾ ਬਹੁਤ ਹੀ ਉਹਦਾ ਮਨ ਉੱਚਾ ਅਤੇ ਆਪਦਾ ਉੱਚਾ ਅੱਛਾ ਤੁਸੀਂ ਵੱਡੇ ਹੋ ਫਿਰ ਭੈਣ ਭਾਈਆਂ ਦੇ ਵਿੱਚ ਮੈਂ ਇੱਕ ਭੈਣ ਮੈਥੋਂ ਵੱਡੀ ਸੀਗੀ ਜਿਹੜੀ ਡੈਥ ਹੋ ਗਈ ਅੱਛਾ ਦੂਜਿਆਂ ਤੋਂ ਮੈਂ ਵੱਡਾ ਮਤਲਬ ਭੈਣ ਭਰਾਵਾਂ ਦੀ ਵੀ ਜਿਹੜੀ ਜ਼ਿੰਮੇਵਾਰੀ ਆ ਉਹ ਤੁਸੀਂ ਸਾਂਭੀ ਹੈ ਸਾਂਭੀ ਸਾਰੀ ਵੀ ਜਿਹੜੀ ਮੇਰੀ ਕੋਈ ਘਰ ਦੇ ਕੰਮਾਂ ਧੰਦਿਆਂ ਦੀ ਸਾਰੀ ਜ਼ਿੰਮੇਵਾਰੀ ਮੈਂ ਆਪਦੀ ਉਸ ਹਿਸਾਬ ਨਾਲ ਤਰੀਕੇ ਨਾਲ ਚਲਾਉਣਾ ਭੈਣ ਭੈਣਾਂ ਦਾ ਵਿਆਹ ਕੀਤਾ ਹੋਣਾ ਹਾਂ ਉਹ ਵੀ ਆਪਦੀ ਜ਼ਿੰਮੇਵਾਰੀਆਂ ਨਾਲ ਪੂਰਾ ਵਧੀਆ ਕਰਿਆ ਸੀ ਅਤੇ ਵਧੀਆ ਉਹਦੇ ਮੇਰੇ ਇੱਕ ਭੈਣ ਦੀ ਬੇਟੀ ਸੀ ਉਹ ਕੈਨੇਡਾ ਵਾ ਕੇ ਪਿੱਛੇ ਜੇ ਪਿਛਲੀ 27-28 ਤਰੀਕ ਦੀ ਗਏ ਆ ਉਹ ਆਪਣੇ ਕੋਲ ਰਹਿੰਦੀ ਹੁੰਦੀ ਸੀ ਜਦੋਂ ਡੈਥ ਹੋ ਗਈ ਸੀ ਮੈਂ ਆਪਾਂ ਇੱਥੇ ਰੱਖ ਲਈ ਸੀ ਉਹਨਾਂ ਨੂੰ ਪਲੱਸ ਟੂ ਕਰਾ ਕੇ ਉਹਨਾਂ ਦੇ ਵਧੀਆ 7 ਬੈਂਡ ਆਏ ਸੀਗੇ ਉਹ ਇਸ ਟਾਈਮ ਕੈਨੇਡਾ ਵਾ ਗਏ ਨੇ ਹਾਂ ਮਤਲਬ ਉਹ ਬੱਚੀ ਤੁਸੀਂ ਫਿਰ ਬਾਹਰ ਭੇਜਤੀ ਹਾਂਜੀ ਬਹੁਤ ਹੀ ਚੰਗੀ ਗੱਲ ਹੈ ਕਿ ਪਰਿਵਾਰਕ ਜ਼ਿੰਮੇਵਾਰੀਆਂ ਵੀ ਤੁਸੀਂ ਆਪ ਬਖੂਬੀ ਨਿਭਾਈਆਂ ਬਾਕੀ ਤੇ ਐ ਨਾ ਜੀ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ ਆਪਾਂ ਜੇ ਕਿਸੇ ਦਾ ਮਾੜਾ ਨਹੀਂ ਕਰਦੇ ਤਾਂ ਪਰਮਾਤਮਾ ਆਪਾਂ ਨੂੰ ਹੋਰ ਅੱਗੇ ਵਧਾਉਂਦਾ ਹੈ ਜੇ ਆਪਾਂ ਇੱਥੇ ਲੋਕਾਂ ਨਾਲ ਇੱਥੇ ਸਾਡੇ ਮੁਨਸ਼ੀ ਭਾਈਚਾਰਾ ਆਪਾਂ ਕਹਿਣਾ ਨਹੀਂ ਚਾਹੁੰਦੇ ਗੱਲਾਂ ਵਿੱਚ ਵਿਚਾਰੇ ਗਲਤ ਰਾਹ ਪਾਉਣਾ ਕਿਸੇ ਨੂੰ ਗਲਤ ਗਾਈਡਲਾਈਨ ਦੇਣੀ ਆ ਉਹ ਵੀ ਬਹੁਤ ਮਾੜੀ ਗੱਲ ਹੈ ਹਰੇਕ ਨੂੰ ਪਰ ਮੈਂ ਇਹ ਨਹੀਂ ਕਦੇ ਵੀ ਮੈਂ ਆਪਾਂ ਕਿਸੇ ਤੋਂ ਨਜਾਇਜ਼ ਪੈਸਾ ਨਹੀਂ ਲੈਂਦੇ ਗੱਲ ਹੈ ਭਾਈ ਸਾਡੇ ਇੱਥੇ ਜੇ ਕੋਈ ਬੰਦਾ ਆਉਂਦਾ ਤਾਂ ਵਿਚਾਰਾ ਦੁਖੀ ਬੰਦਾ ਆਉਂਦਾ ਇੱਥੇ ਦੁਖੀ ਆਉਂਦਾ ਦੁਖੀ ਬੰਦਾ ਤਾਂ ਇੱਥੇ ਆਉਂਦਾ ਨਹੀਂ ਹੈ ਹਾਂਜੀ ਹਾਂਜੀ ਦੁਖੀ ਆਉਂਦਾ ਜੇ ਉਹਨੂੰ ਵਧੀਆ ਰਾਹ ਪਾ ਦੇਵੋਗੇ ਉਹ ਤੁਹਾਨੂੰ ਸਿੱਸਾ ਦਿਓ ਬਾਹਰ ਜਾਂਦਾ ਤਾਂ ਕਰੀ ਸਿੱਸਾ ਦਿਓ ਜੇ ਉਹ ਪੁੱਠੇ ਰਾਹ ਪਾਤਾ ਫਿਰ ਉਹ ਤੁਹਾਨੂੰ ਕਦੇ ਵੀ ਮਾੜਾ ਨਿੰਦੂਗਾ ਸਾਡੇ ਹੁਣ ਕਈ ਵਾਰ ਬਾਹਰ ਰੁਤਬੇ ਇਹੋ ਜਿਹੇ ਹੁੰਦੇ ਲੋਕਾਂ ਦੇ ਵਿੱਚ ਮਨ 'ਚ ਹੁੰਦਾ ਵੀ ਕਚਹਿਰੀਆਂ 'ਚ ਪੈਸਾ ਬੜਾ ਲੱਗਦਾ ਫਲਾਨਾ ਵੀ ਸਾਰੇ ਬੰਦੇ ਨਹੀਂ ਉਹੋ ਜਿਹੇ ਹੈਗੇ ਕਚਹਿਰੀਆਂ 'ਚ ਇਹ ਤਾਂ ਕੁਛ ਆਂਸਰ ਹੁੰਦੇ ਜਿਹੜੇ ਬੰਦੇ ਬਾਹਰ ਕਿਸੇ ਨਾਲ ਕੋਈ ਠੱਗੀ ਮਾਰ ਕੇ ਗੁਜ਼ਰ ਕੇ ਪਰ ਬਾਹਰ ਅੰਦਰ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਜਿਹੜੇ ਬੰਦੇ ਜਿਹੜੇ ਕੰਮ ਕਰਦੇ ਉਹ ਇਮਾਨਦਾਰੀ ਨਾਲ ਕਰ ਰਹੇ ਆ ਅਤੇ ਸੁਬੀਰ ਜੀ ਦੱਸੋ ਵੀ ਜੇ ਜਿੱਦਾਂ ਤੁਸੀਂ ਤੁਹਾਡਾ ਕੱਦ ਛੋਟਾ ਰਹਿ ਗਿਆ ਕਿ ਪਰਿਵਾਰ ਦੇ ਵਿੱਚ ਕੋਈ ਹੋਰ ਵੀ ਕਿਸੇ ਦਾ ਕੱਦ ਛੋਟਾ ਸੀਗਾ ਕੋਈ ਤੁਹਾਨੂੰ ਇਹ ਜੈਨੇਟਿਕ ਹੋ ਗਿਆ ਜਾਂ ਇਹ ਬਾਈ ਚਾਂਸ ਹੀ ਹੋ ਗਿਆ ਨਹੀਂ ਨਹੀਂ ਕੁਦਰਤ ਵੱਲੋਂ ਹੀ ਹੈ ਜੀ ਕੋਈ ਸਾਡੇ ਪਰਿਵਾਰ 'ਚੋਂ ਕੱਦ ਸਾਰਾ ਕੱਦ ਸਹੀ ਸੀਗਾ ਸਭ ਦਾ ਸਹੀ ਸੀ ਹਾਂਜੀ ਹਾਂਜੀ ਬਹੁਤ ਸਾਰਾ ਵਿੱਚ ਪੂਰਾ ਕੱਦ ਸੀਗਾ ਮੇਰੇ ਇਕੱਲੇ ਦਾ ਹੀ ਰਹੇ ਵੈਸੇ ਤਾਂ ਪਰਮਾਤਮਾ ਦੀ ਕੋਈ ਹੁੰਦਾ ਜੀ ਉਸ ਦਿਖਾਉਣਾ ਹੁੰਦਾ ਵੀ ਆਹ ਇੱਥੋਂ ਆਹ ਰਾਹ ਫੜ ਉਹ ਰਾਹ ਫੜ ਕੇ ਫਿਰ ਆਪਾਂ ਨੂੰ ਚੰਗੇ ਥਾਂ 'ਚ ਲਿਆ ਕੇ ਵਹਾਤਾ ਉਹਨਾਂ ਨੇ ਮੈਂ ਤਾਂ ਕਹਿੰਦਾ ਵੀ ਮੈਂ ਤਾਂ ਸਾਰਿਆਂ ਨੂੰ ਬਹੁਤ ਵਧੀਆ ਵਿਚਾਰੇ ਵਿੱਚ ਫਿਰਦੇ ਪਿੰਡਾਂ 'ਚ ਆਪਣੇ ਸ਼ੀਸ਼ੀ ਫੁੱਟ ਦੇ ਜਵਾਨ ਹੈ ਵਿਚਾਰੇ ਕੋਈ ਕੰਮ ਨਹੀਂ ਮਿਲ ਰਿਹਾ ਉਹ ਵਿਚਾਰੇ ਬੇਰੁਜ਼ਗਾਰ ਬੈਠੇ ਨੇ ਅੱਛਾ ਮੈਂ ਇਹ ਚੀਜ਼ ਵੀ ਸੁਣੀ ਹੈ ਕਿ ਤੁਸੀਂ ਹੋਰਾਂ ਨੂੰ ਵੀ ਮਤਲਬ ਕੰਮ ਜਿਹੜਾ ਹੈ ਉਹ ਤੁਸੀਂ ਦਿਵਾਉਂਦੇ ਹੋ ਤੁਸੀਂ ਕਹਿੰਦੇ ਹੋ ਵੀ ਜਿਹੜੀ ਨਵੀਂ ਜਨਰੇਸ਼ਨ
तू लाओ भी ना करो जी तुम कोई आई टी कोर्स कर वधिया जिहड़ा तेरी सारी उम्र वास्ते तेरी रोटी पक्की रहे हालांकि हर एक काम जिहड़ा आप बंदा जिवें हुण अपणियां आई टी टी दे विच पोस्ट आउंदियां उह जिहे कोर्स करो फिर कल तुहानूं जिहड़ियां पोस्टां निकलदियां उहदे मुताबक चलो तुसीं अज्जे पैसा भाल के ना आपदा भविख ना खराब करो भविख पहलां आपदा भविख बनाओ पैसा तां आउंदा जांदा रहू अच्छा जिद्दां कोर्ट दे विच जज साहिबाना दे सामने है ना केस लैके उन्हां दे सामने रिप्रेजेंट करना तां जज साहिबाना दा फिर किस तरह दा उन्हां दा रवैया या व्यवहार तुहाडे प्रति है बहुत अच्छा मैनूं अज तक किसे जज साहिब कोलों झिड़क नहीं मिली मैं तां जिहड़ा मेरा स्टाफ है इत्थे अंदर मैं कहना भी वह भी इन्नी इज्जत करते भी मेरे सारे बाज नेम जानते हैं मैनूं तो फिर सारे मिल के जिहड़ियां कुड़ियां मैडम लगियां वह भी सारे आपां नूं वधिया पूरी रिस्पैक्ट करते हैं कदे आपां नूं किसे गल वल्लों अंदरों जवाब नहीं मिलिया कम दा जो सारी वधिया आपां नूं उह दस रहे बेचारे अच्छा एक तुसीं जज साहब दा तुसीं कोई किस्सा शेयर कर रहे सीगे कि तुहानूं हाई कोर्ट दे जज मिले ते नाल तुहाडे पिता जी सीगे ਉਹ ਆਪਣੇ ਇੱਥੇ ਬਠਿੰਡੇ ਜੱਜ ਸਾਹਿਬ ਰਹਿ ਕੇ ਗਏ ਸੀਗੇ ਉਸ ਤੋਂ ਬਾਅਦ ਅਸੀਂ ਕਿਤੇ ਚੰਡੀਗੜ੍ਹ ਦਵਾਈ ਲੈਣ ਗਏ ਹੋਏ ਸੀਗੇ ਅੱਛਾ ਜੀ ਅਤੇ ਫਾਦਰ ਜੀ ਬਿਮਾਰ ਸੀਗੇ ਅਤੇ ਮੇਰੇ ਨਾਲ ਫਾਦਰ ਜੀ ਅਸੀਂ ਕਿਤੇ ਰਾਤ ਰਹੇ ਕਿਸਾਨਪੁਰ ਤੋਂ ਉੱਥੇ ਤੁਰ ਕੇ ਜਾਂਦੇ ਸੀ ਅੱਗੋਂ ਜੱਜ ਸਾਹਿਬ ਸੈਰ ਕਰਦੇ ਆ ਰਹੇ ਸੀਗੇ ਉਹ ਆਪਣੇ ਇੱਥੇ ਬਠਿੰਡੇ ਰਹਿ ਕੇ ਗਏ ਸੀਗੇ ਅਤੇ ਉਹਨਾਂ ਨੇ ਮੈਂ ਜਦੋਂ ਫਤਿਹ ਬੁਲਾਈ ਤਾਂ ਉਹਨਾਂ ਨੇ ਮੂਰੀ ਫਤਿਹ ਸਵੀਕਾਰ ਕੀਤੀ ਫਿਰ ਮੇਰਾ ਮੈਨੂੰ ਪੁੱਛਿਆ ਹਾਲ ਚਾਲ ਮੈਂ ਹਾਂ ਜੀ ਮੇਰੇ ਫਾਦਰ ਜੀ ਹੈ ਮੇਰੇ ਫਾਦਰ ਜੀ ਦੀ ਉਹਨਾਂ ਨੇ ਗੋਡੇ ਹੱਥ ਵੀ ਲਾਏ ਅਤੇ ਫਿਰ ਸਾਨੂੰ ਕਿਹਾ ਵੀ ਆ ਜਾਓ ਘਰੇ ਚਾਹ ਪਾਣੀ ਪੀਂਦੇ ਹਾਂ ਅਤੇ ਮੈਂ ਕਿਹਾ ਜੀ ਸਾਡਾ ਫਿਰ ਉੱਧਰ ਪੀ ਜੇ ਨੰਬਰ ਲੱਗਣਾ ਅਤੇ ਵਧੀਆ ਅਤੇ ਮੈਂ ਜਦੋਂ ਫਾਦਰ ਜੀ ਨੂੰ ਅੱਗੇ ਟੱਪ ਕੇ ਜਦੋਂ ਗਾਹਾਂ ਟੱਪ ਕੇ ਦੱਸਿਆ ਵੀ ਮੈਂ ਕੌਣ ਸੀ ਡੈਡੀ ਇਹ ਕਹਿੰਦਾ ਕੌਣ ਸੀ ਮੈਂ ਜੱਜ ਸਾਹਿਬ ਸੀਗੇ ਅਤੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਏ ਬਸ ਕਿ ਉਹਨੇ ਆ ਕੇ ਪਿੰਡ 'ਚ ਗੱਲ ਕਰੀ ਜਿਹੜਾ ਬੰਦਾ ਤੁਹਾਨੂੰ ਇੱਕ ਵਾਰੀ ਮਿਲ ਲੈਂਦਾ ਭੁੱਲਦਾ ਨਹੀਂ ਹੈ ਨਹੀਂ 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 ਹਾਂ ਉਹ ਕੋਈ ਆਪਾਂ ਨੂੰ ਕੋਈ ਨਹੀਂ ਭੁੱਲਦਾ ਕੋਈ ਹੋਰ ਖਾਸ ਕਿੱਸਾ ਕਿਉਂਕਿ ਬਹੁਤ ਤੁਹਾਨੂੰ ਸਾਲ ਹੋ ਗਏ ਹੈ ਕੋਰਟ ਦੇ ਵਿੱਚ ਤੁਹਾਨੂੰ ਸੇਵਾਵਾਂ ਨਿਭਾਉਂਦੇ ਹੋਏ ਕੋਈ ਹੋਰ ਖਾਸ ਜੋ ਤੁਹਾਡੇ ਬੜਾ ਦਿਲ ਦਿਮਾਗ ਦੇ ਨਜ਼ਦੀਕ ਹੋਵੇ ਕੋਈ ਕਿੱਸਾ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋਵੋ ਵੈਸੇ ਤਾਂ ਇਹੀ ਵੀ ਜਿਹੜੀਆਂ ਚੱਲਦੇ ਰਹਿੰਦੇ ਆ ਕੋਈ ਨਾ ਕੋਈ ਹਾਸਾ ਮਖਾ ਕਦੇ ਕਿਸੇ ਨੂੰ ਕਿਸੇ ਮਖੌਲ ਕਰ ਲਿਆ ਕਿਸੇ ਨੂੰ ਚੌੜ ਕਰ ਲਈ ਕਿਸੇ ਜੱਜ ਸਾਹਿਬ ਨੇ ਤੁਹਾਨੂੰ ਕੋਈ ਕੋਰਟ ਦੇ ਵਿੱਚ ਮਖੌਲ ਕੀਤਾ ਹੋ ਜਾਂਦਾ ਪੁੱਛ ਲੈਂਦੇ ਆ ਪੈਂਦੇ ਗੱਲਾਂ ਵਧੀਆ ਜਿਹੜੇ ਸਾਡੇ ਵਕੀਲ ਸਾਹਿਬਾਨ ਹੈ ਉਹਨਾਂ ਨਾਲ ਵਧੀਆ ਮੂੰਹ ਪੈਰ ਆਪਣਾ ਵਧੀਆ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹੀ ਰਹਿੰਦੇ ਆ ਕੋਈ ਨਾ ਕੋਈ ਗੱਲ ਇੱਕ ਦੂਜੇ ਨਾਲ ਦੱਸਦੇ ਹੀ ਰਹਿੰਦੇ ਆ ਜਾਂ ਜਿਵੇਂ ਤੁਰੇ ਜਾਂਦੇ ਕੋਈ ਹਾਸੇ ਵਾਲੀ ਗੱਲ ਦੱਸ ਕੇ ਜਾਂ ਜਾਵਾਂ ਕਈ ਵਾਰ ਵਕੀਲ ਸਾਹਿਬਾਨ ਕੋਈ ਕਿਤੇ ਗੱਲ ਕਰ ਰਿਹਾ ਹੁੰਦਾ ਥੋੜ੍ਹਾ ਜਿਹਾ ਉਹਦੇ ਕੋਈ ਨਵਾਂ ਮੁੰਡਾ ਹੋਣ ਕਰਕੇ ਕੋਈ ਗਲਤ ਦੱਸ ਰਿਹਾ ਹੁੰਦਾ ਉੱਥੇ ਫਿਰ ਉਹਨਾਂ ਨੂੰ ਦੱਸੀਦਾ ਵੀ ਤੂੰ ਥੋੜ੍ਹਾ ਜਿਹਾ ਇੱਧਰ ਚੱਲ ਹਾਂਜੀ ਅੱਛਾ ਜਿੱਦਾਂ ਸੁਖਬੀਰ ਜੀ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਨਾ ਅੱਜ ਕੱਲ੍ਹ ਦਾ ਸਮਾਂ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਕਿ ਲੋਕ ਮੈਂਟਲੀ ਬੜੇ ਪਰੇਸ਼ਾਨ ਰਹਿਣ ਲੱਗ ਗਏ ਖੁਸ਼ ਬਹੁਤ ਘੱਟ ਰਹਿੰਦੇ ਨੇ ਸਟ੍ਰੈਸ ਦੇ ਵਿੱਚ ਬਹੁਤ ਰਹਿਣ ਲੱਗ ਗਏ ਨੇ ਹੈ ਨਾ ਤਾਂ ਜਿਹੜੇ ਲੋਕ ਕਿਸੇ ਨਾ ਕਿਸੇ ਕਾਰਨ ਕਰਕੇ ਬਹੁਤ ਆਪਣੀ ਜ਼ਿੰਦਗੀ ਦੇ ਵਿੱਚ ਨਾਮੋਸ਼ ਨੇ ਹੈ ਨਾ ਉਹਨਾਂ ਨੂੰ ਤੁਸੀਂ ਕੀ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ ਜਿਹੜੇ ਕਿਸੇ ਨਾ ਛੋਟੇ ਛੋਟੇ ਕਿਸੇ ਹਾਦਸੇ ਤੋਂ ਜਾਂ ਜ਼ਿੰਦਗੀ ਦੀ ਕਿਸੇ ਵੀ ਟ੍ਰੈਜਡੀ ਤੋਂ ਉਹ ਅਪਸੈਟ ਹੋ ਗਿਆ ਕੋਈ ਤੁਹਾਡੇ ਕੰਨੀ ਉਹਨਾਂ ਨੂੰ ਮੈਸੇਜ ਮੈਂ ਤਾਂ ਇਹ ਕਹਿੰਦਾ ਵੀ ਜੇ ਉਹ ਕਿਸੇ ਨਾਲ ਕੋਈ ਵੀ ਗੱਲ ਹੁੰਦੀ ਹੈ ਉਹਨੂੰ ਵੀ ਬੁਰਾ ਕਰਕੇ ਨਾ ਸਮਝੋ ਉਹ ਹੁੰਦਾ ਵੀ ਤੁਹਾਡੇ ਭਵਿੱਖ ਦੇ ਵਿੱਚ ਤੁਹਾਨੂੰ ਇੱਕ ਇਸ਼ਾਰਾ ਦਿੱਤਾ ਹੈ ਵੀ ਇੱਥੋਂ ਐਂ ਹੋ ਸਕਦਾ ਇੱਥੋਂ ਐਂ ਹੋ ਸਕਦਾ ਪਰ ਉਹਨੂੰ ਪਰੇਸ਼ਾਨੀ ਨੂੰ ਦੂਰ ਕਰਕੇ ਉਹਨੂੰ ਸਿਸਟਮ ਨੂੰ ਸੈੱਟ ਕਰੋ ਆਪਦੇ ਨੂੰ ਵੀ ਅੱਗੇ ਤੋਂ ਵੀ ਜਿਹੜਾ ਕੋਈ ਹੁੰਦਾ ਉਹ ਕੋਈ ਜੋ ਪਰਮਾਤਮਾ ਕਰਦਾ ਉਹ ਤੁਹਾਡੀ ਜ਼ਿੰਦਗੀ ਵਾਸਤੇ ਚੰਗਾ ਹੀ ਕਰਦਾ ਕਦੇ ਇਹਦੇ ਵਿੱਚ ਇਹ ਨਹੀਂ ਕਹਿ ਸਕਦੇ ਆਪਾਂ ਵੀ ਆਪਣਾ ਮਾੜਾ ਕਰਦਾ ਉਹ ਤਾਂ ਉਹਦੇ ਇੱਕ ਤੁਹਾਨੂੰ ਦੱਸਿਆ ਜਾਂਦਾ ਵੀ ਇੱਥੇ ਤੁਸੀਂ ਆਏ ਹਾਂ ਹੁਣ ਵਿੱਚ ਘਰੇ ਪਰਿਵਾਰਕ ਲਿੰਕ ਲੜਾਈਆਂ ਹੁੰਦੀਆਂ ਬੱਚਿਆਂ ਦੀਆਂ ਹੁੰਦੀਆਂ ਹੋਰ ਹੁੰਦੀਆਂ ਉਹ ਚੀਜ਼ਾਂ ਨੂੰ ਛੋਟੀ ਛੋਟੀ ਗੱਲ ਨੂੰ ਬੰਦੇ ਨੂੰ ਲੈਣਾ ਨਹੀਂ ਚਾਹੀਦਾ ਮੈਂ ਤਾਂ ਇਹ ਕਹਿੰਦਾ ਪਰਮਾਤਮਾ ਜੋ ਤੁਹਾਡੇ ਨਾਲ ਕਰਦਾ ਕਈ ਵਾਰ ਕਈ ਬੰਦਿਆਂ ਦਾ ਨੁਕਸਾਨ ਹੋ ਜਾਂਦਾ ਉਹ ਆਹ ਹੋ ਜਾਂਦੇ ਆ ਮੈਂ ਕਹਿੰਦਾ ਮੈਂ ਆਪਦੇ ਸੋਚਿਆ ਵੀ ਜੇ ਮੇਰੇ ਤੋਂ ਨੁਕਸਾਨ ਹੋ ਗਿਆ ਮੈਨੂੰ ਐਂ ਲੱਗਦਾ ਵੀ ਕੋਈ ਇਹ ਬਲਾਟ ਲਈ ਵੀ ਮੇਰੇ ਹੋ ਸਕਦਾ ਤੁਸੀਂ ਕਹੋ ਵੀ ਇੱਥੇ 5,000 ਦਾ ਨੁਕਸਾਨ ਹੋ ਗਿਆ ਹੋ ਸਕਦਾ ਉਹ 5,000 ਲਾ ਕੇ ਆਪਣਾ ਕਿਸੇ ਬਿਮਾਰੀ ਤੋਂ ਖੜਾ ਛੁੱਟਿਆ ਹੋਵੇ ਸਹੀ ਗੱਲ ਹੈ ਇਹਨਾਂ ਨੂੰ ਚੀਜ਼ਾਂ ਨੂੰ ਬੰਦਿਆਂ ਨੂੰ ਬਾਹਰ ਲੈਣਾ ਨਹੀਂ ਚਾਹੀਦਾ ਹਰ ਇੱਕ ਖੁਸ਼ ਰਹੋ ਪਰਮਾਤਮਾ ਸੱਚੀ ਕਮਾਈ ਕਰੋ ਤੁਹਾਨੂੰ ਸਭ ਕੁਝ ਸੱਚ ਹੈ ਪਰਮਾਤਮਾ ਜੀ ਕੋਈ ਘਾਟ ਨਹੀਂ ਹੁੰਦੀ ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਸਾਡੇ ਨਾਲ ਕਰਨ ਲਈ ਸਾਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਇਹ ਸੁਖਬੀਰ ਮਾਈ ਸਰਖਾਨਾ ਜੀ ਸੀਗੇ ਜੋ ਕਿ ਬੋਰਨ ਡਿਫਰੈਂਟ ਨੇ ਪਰ ਜੋ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਚੈਲੰਜ ਮਿਲਿਆ ਇਹਨਾਂ ਦਾ ਕੱਦ ਛੋਟਾ ਹੈ ਉਸ ਚੀਜ਼ ਨੂੰ ਇਹਨਾਂ ਨੇ ਇਗਨੋਰ ਕਰਦੇ ਹੋਏ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਬਾਖੂਬੀ ਇਹ ਮਿਹਨਤ ਕਰ ਰਹੇ ਨੇ ਕਿਰਤ ਕਮਾਈ ਕਰ ਰਹੇ ਨੇ ਬਠਿੰਡਾ ਦੇ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਇਹ ਇਸ ਵੇਲੇ ਸੇਵਾਵਾਂ ਨਿਭਾ ਰਹੇ ਨੇ ਇੱਕ ਪ੍ਰਾਈਵੇਟ ਐਡਵੋਕੇਟ ਦੇ ਇਹ ਮੁਨਸ਼ੀ ਨੇ ਔਰ 20-22 ਸਾਲ ਹੋ ਗਏ ਇਹਨਾਂ ਨੂੰ ਇਸ ਕਚਹਿਰੀ ਦੇ ਵਿੱਚ ਕੰਮ ਕਰਦੇ ਹੋਏ ਜੱਜਾਂ ਵਕੀਲਾਂ ਦੇ ਵਿੱਚ ਪੂਰਾ ਇਹਨਾਂ ਦਾ ਵਧੀਆ ਮਾਨ ਤਾਨ ਹੁੰਦਾ ਔਰ ਵਕਾਲਤ ਨਹੀਂ ਕੀਤੀ ਇਹਨਾਂ ਨੇ ਪਰ ਫਿਰ ਵੀ ਕਾਨੂੰਨ ਦੀ ਪੂਰੀ ਇਹਨਾਂ ਨੂੰ ਨੌਲੇਜ ਹੈ ਬਠਿੰਡਾ ਤੋਂ ਪੰਜਾਬ ਨਿਊਜ਼ ਦੇ ਲਈ ਆਕਾਂਕਸ਼ਾ ਸਕਸੈਨਾ